रंजीत हस्पताल पटेल चौक जलंधर ਤੋਂ मैं डॉक्टर एच सिंह चेस्ट स्पेशलिस्ट है मैं आज ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਜਿਹੜੇ ਮਰੀਜ਼ ਜਿਨ੍ਹਾਂ ਨੂੰ ਛਿੱਕਾਂ ਜ਼ਿਆਦਾ ਆਉਂਦੀਆਂ ਜ਼ੁਕਾਮ ਜ਼ਿਆਦਾ ਰਹਿੰਦਾ ਹੈ ਬਜਾਏ ਇਸੇ ਕਿ ਉਹ ਕਦੇ ਛਿੱਕਾਂ ਦੀ ਦਵਾਈਆਂ ਖਾਂਦੇ ਰਹਿਣ ਉਹਨਾਂ ਨੂੰ ਸਾਨੂੰ ਕਹਿੰਦੇ ਚੈਸਟ ਸਪੈਸ਼ਲਿਸਟ ਉਹਨਾਂ ਨੂੰ ਆਪਣੇ ਚੈੱਕਅਪ ਕਰਾਉਣ ਦੀ ਲੋੜ ਹੈ ਕਿਉਂਕਿ 70% ਆਫ ਪੇਸ਼ੈਂਟਸ ਜਿਨ੍ਹਾਂ ਨੂੰ ਨੇਜ਼ਲ ਐਲਰਜੀ ਹੈ ਉਹਨਾਂ ਨੂੰ ਬ੍ਰੌਂਕੀ ਐਲਰਜੀ ਵੀ ਦੇਖੀ ਗਈ ਹੈ ਔਰ ਸਾਨੂੰ ਆ ਕੇ ਇਦਾਂ ਦੇ ਪੇਸ਼ੈਂਟਸ ਸਾਡੇ ਨਾਲ ਸੰਪਰਕ ਕਰ ਸਕਦੇ ਹੈ ਐਲਰਜੀ ਦਾ मॉडर्न ट्रीटमेंट है और ਅਸੀਂ एलर्जी ਦਾ ਵੀ ਇਲਾਜ ਕਰਾਂਗੇ ਤੇ ਨਾਲ ਕਿ ਇਹਨਾਂ ਨੂੰ ਸਾਹ ਦੀ ਵੀ ਤਕਲੀਫ ਐਸੋਸੀਏਟਡ ਹੁੰਦੀ ਜਿਹੜੀ ਕਿ ਆਮ ਤੌਰ ਤੇ ਮਿਸ ਹੋ ਜਾਂਦੀ ਹੈ ਸੋ ਇੱਕ ਡਿਟੇਲ ਚੈੱਕਅਪ ਕਰਾਉਣ ਤੋਂ ਬਾਅਦ ਪ੍ਰੋਪਰ ਟ੍ਰੀਟਮੈਂਟ ਵਾਸਤੇ ਸਾਨੂੰ ਰਣਜੀਤ ਹਸਪਤਾਲ ਪਟੇਲ ਚੌਕ ਜਲੰਧਰ ਆ ਕੇ ਮਿਲੋ।